ਹਾਂ ਵੀ ਸਾਥੀਓ, ਆਓ ਤੁਹਾਨੂੰ ਇੱਕ ਜੌਨ ਡੀਅਰ 53 ਦੱਸ ਜੋ ਕਿ ਕੰਪੈਨ 'ਤੇ ਸਰੋਂ ਕੱਢ ਰਿਹਾ, ਉਹਦੇ ਮਗਰ ਮਸ਼ੀਨ ਹੈ ਸ਼ਮਸ਼ੇਰ 412, ਜੋ ਕਿ ਇੰਡੀਆ ਦੇ ਵਿੱਚ ਨਵੀਂ 4-5 ਲੱਖ ਰੁਪਏ ਦੇ ਵਿੱਚ ਮਿਲਦੀ ਹੈ, ਅਤੇ ਟਰੈਕਟਰ ਨਵਾਂ ਜਿਹੜਾ 9-10 ਲੱਖ, 7-8 ਲੱਖ, ਕਿਉਂਕਿ ਇਹਦੇ ਵਿੱਚ ਬਹੁਤ ਤਰ੍ਹਾਂ ਦੇ ਮਾਡਲ ਛੋਟੇ ਤੋਂ ਛੋਟਾ ਵੱਡੇ ਤੋਂ ਵੱਡਾ ਆਉਂਦਾ ਇੰਡੀਆ ਦੇ ਵਿੱਚ। ਦੇਖੋ ਸਰੋਂ ਕਿਸ ਤਰ੍ਹਾਂ ਕੱਢ ਰਿਹਾ, ਆਰਾਮ ਨਾਲ, ਕੋਈ ਸਮੋਕ ਨਹੀਂ ਉੱਤੇ, ਦੇਖੋ ਟਰੈਕਟਰ ਦੀ ਬਿਲਕੁਲ ਸਾਫ਼ ਹੈ, ਸਰੋਂ ਕੱਢ ਰਿਹਾ ਬਿਲਕੁਲ ਨਾਲ ਲੱਗ ਕੇ।